Subscribe, RG City Sandhu. ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਮੈਂ ਤੁਹਾਨੂੰ ਦਰਸ਼ਨ ਕਰਾਉਂਗਾ ਜੀ ਵਾਟਰਫਾਲ ਦੇ। ਇਹ ਵਾਟਰਫਾਲ ਜਿਹੜਾ ਅਸੀਂ ਦੇਖਣਾ ਆ ਸਕਾਟਲੈਂਡ ਦੇ ਵਿੱਚ, ਤੇ ਆਜੋ ਫਿਰ ਹੁਣ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਆ ਵਾਟਰਫਾਲ ਦੇ। ਲੈ ਬਈ ਉਹ ਦੇਖ ਨਜ਼ਾਰੇ ਮਿੱਤਰਾ ਵਾਟਰਫਾਲ ਦੇ। ਮੈਂ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਉਤਰ ਕੇ ਜਾਣਾ ਪਿਆ। ਬਾਹਲੇ ਜ਼ਬਰਦਸਤ ਪੱਥਰ ਆ। ਓਏ ਹੋਏ ਓਏ ਹੋਏ, ਬਾਹਲੀ ਤੇਜ਼ ਪਾਣੀ ਜਾਂਦਾ ਪਿਆ, ਬਾਹਲੀ ਤੇਜ਼। ਮੈਂ ਕੋਸ਼ਿਸ਼ ਕਰਦਾ ਇੱਧਰੋਂ ਦੀ ਜਾ ਕੇ ਨਾ ਇਹਦਾ ਇੱਕ ਨਜ਼ਾਰਾ ਕੈਚ ਕਰਨ ਦੀ, ਠੀਕ ਆ। ਉਹਦਾ ਇਹ ਸਲਿੱਪਰੀ ਨਹੀਂ ਹੈਗਾ ਪੱਥਰ ਇੰਨਾ ਜ਼ਿਆਦਾ, ਇਸ ਕਰਕੇ ਆਹ ਦੇਖੋ ਆ ਇੱਥੋਂ ਵੀ ਪਾਣੀ ਨਾ ਡਿੱਗਦਾ ਆ ਥੱਲੇ। ਆ ਬੜੀ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ ਆ, ਦੇਖੋ ਹੈ ਪੱਥਰ ਹੀ ਆ, ਪਰ ਪੱਥਰ ਨਾ ਐਨ ਨਾ ਉਹ ਹੋਏ ਹੋਏ ਆ। क्या खूब नज़ारा है। आ देखो पत्थर कितना टिके हुए आ।